बिस्मिल्लाहिर्रहमानिर्रहीम। अस्सलामुअलैकुम मेरे बहन और भाई, अल्लाह ताला तुम खुश रखे, शाद आबाद रखे और आने वाले हाथों तकलीफ तो दूर रखे। इसी बात ने आज वीडियो कर दे शुरू करने पर छोटी अर्ज है, इन भैन भरावान ने माह विलेज ब्लॉग चैनल सब्सक्राइब नहीं किया, सब्सक्राइब कर बैल आइकन का बटन जरूर प्रेस कर ताकि साड़ी आने वाली वीडियो बार वक्त भैन भरावान तक पहुँच सके। तो अज की वीडियो कुछ ऐसा जी बहुत ही जबरदस्त, असी एक अल्लाह दे वली बजुर्ग बाबा नैशा वाली सरकार दरबार से आए हैं जी। तो यह कुछ चीज़ा सानू जी आई सी, देखो मेरा एड्रैस नंबर है जी मेरा लिखा हुआ, इस नंबर पर पार्सल हुई असी जी। कुछ टोपियाँ जा सी सूरत, एक पुराने पाक से तस्वीर से वो असी कुछ मज च रखी जी, कुछ असी इतने लैके आए हैं वो भी भैन भरावान शेयर करते हैं जी, दिखाने नाले बाबे नाल जियारत कराने जी। लो जी ए माशाल्लाह तस्वीर टोपियाँ पहले भी है सी, लेकिन उन्होंने असं यह दरबात रखिया जी, यासीना सूरत जी माशाल्लाह। हम अभी तुम लैके चलते जी अंदर बाबे दरबार सरकार का दिखाने जी, रियायत कराने जी माशाल्लाह जी। बहुत प्यारा बहुत जबरदस्त दरबारे वाली आ जी माशाल्लाह सुबहान अल्लाह जी, हजरत पीर अनायशा वाली सरकार जी माशाल्लाह जी, अल्लाह अकबर सुबहान अल्लाह जी। ए देखो जी जंगलों से मंगल लगे ने जी दरवेशा के, ये दरवेशा का ही काम है जी जंगल च मंगल लाना, अल्लाह के वली ने सिखो इतने गला जी खजाने, जेड़ा भी कोई अपना जो भी इतने कोई हदिया या कोई लंगर च हिस्सा पाना चाहे पाँगा जी, लेकिन असं भी पाने जी इंशाल्लाह जिनी भी तफीक है। यह देखो जी लादी सपुरद, देखो जी एक इधर चीज़ पत्थर है जी, ए जेड़ा भी अपना दुख तकलीफ दर्द होंदा जी वो अपने जिसम से कितने फेर लवे मालक शफा दिंदा जी। एक शहद की मक्खी का सी जी, इनकी फिर तुम आवाजात बाज दसांगे, वेखो सारा कुछ शहद की मक्खी का जी पत्थर बन गया सी। सलाम किया जी, सलाम करके दोस्त सारे दिखा रहे हैं जी, इतने अपनी पूरी मुकम्मल यूट्यूब फैमिली वास्ते जी दुआ की है इस सरकार के दर पर आ जी। तो बहुत ही प्यारा जी दरबार है, बहुत ही प्यारा जबरदस्त माँ जी ये सरकार का दरबार है जी, जंगलों से मंगल लगे पे ने जी। तो असं अपनी सारे यूट्यूब फैमिली वास्ते दुआ की है, बाजी रुखसाना एक साड़ी है जी अमेरिका च लंदन च, उन्होंने वास्ते खसूसी दुआ की अल्लाह ताला जी उन्होंने कोई दुख तकलीफ है तो अल्लाह ताला दुख तकलीफ दूर रखे। से प्यारे अपने हबीब के सदके जी इस बाबा नैशा दे दरबार से आन के दुआ की जी, सरकार उन्होंने बाजी उन्होंने तंदुरुस्ती सेह दौ जी। तो बाजी यूके वाले उन्होंने भी जी उन्होंने वास्ते भी दुआ की आ कि अल्लाह पाक उन्होंने भी तंदुरुस्ती सेह दे और हर परेशानी तो दूर करे जी, और सारे ने जो इलाज बच्चे ने उन्होंने फर्मा बरदार बनावे जी। बाजी कराची वाले ने साले सवाब वास्ते भेजिया सी चीज़ा, वो असी भी इतने पेश की आ जी, अल्लाह पाक उन्होंने चीज़ा भेजिया हुई जी, जिस मकसद में भेजिया जिस आस भेजिया अल्लाह पाक जी कबूल करे, और उन्होंने साले सवाब वास्ते भेजिया सी अल्लाह ताला जी मरहूम नू जन्नत अल फरदोस आला मकाम दे जी। इस बाबे नाल शायद इतने भी आके असी टोपियां तस्वीरें यासीना सूरत की जी, दोस्त आते हैं नमाज नफल पढ़ते हैं तस्वीर करते हैं यासीना सूरत पढ़ते हैं, तो इतने भी असी हाजरी लवाई है नाले असी जी इतने पेश की। तो बाकी सब यूट्यूब फैमिली वास्ते असी दुआ गो हो जी, सरकार को दुआ की है मालक साड़ी दुआ कबूल करे जी, और यूट्यूब फैमिली सानी जिन्नी भी देख रही है जी नहीं भी देख रही अल्लाह पाक वो उन्होंने तंदुरुस्ती सेहत दे, इस हस्ती के दर पर आ जी दुआ की अल्लाह कबूल करे जी। तो इंशाल्लाह इंदा भी असी भैन भरावान वास्ते हक च दुआव ठावे दुआ करते रहेंगे, जो कि बीमार आ अल्लाह उन्होंने शफा दे जी, अल्लाह ताला जी हर भैन भरा खुशियां ही खुशियां दे, जो उन्होंने दिल दी आस मुराद अल्लाह पाक पूरी करे, आमीन सुम आमीन। हूँ चलते हैं बाहर जी, बाहर जाकर जो भी अगर सीन होएगा इंशाल्लाह भैन भरावान जरूर शेयर करांगे जी। ना जी अं बाहर आ गए हैं दरबार पर जी, दरबार है माशाल्लाह बहुत प्यारा जबरदस्त जी, नाल साथ मस्जिद भी है नमाज पढ़ने वास्ते जी। देखो जी इस दरबार के कबूतर माशाल्लाह बहुत प्यारे जबरदस्त जी, आ जी इधर बजुर्ग ने जी, इतने दरबार से 24 घंटे रेंदे असी इन्हों आ जी चीज़ा पेश की जी, जड़ियाँ तस्वीरें वगैरह असी पेश करने तो बाद इन्हों को दुआ भी करवाई है, और इन्होंने भी नज़राना पेश किया जी, इन्होंने भी दी है जो भी साढ़े हस्बे तफीक से कुछ असी
ਅੰਦਰ ਲੰਗਰ ਜਿੱਸਾ ਪਾਇਆ ਜੀ, ਹੁਣ ਅਸੀਂ ਚੱਲਦੇ ਹਾਂ ਜੀ ਬਾਹਰ। ਤੁਹਾਨੂੰ ਬਾਹਰ ਦਾ ਨਜ਼ਾਰਾ ਦੇਖ ਰਹੇ, ਜੰਗਲ ਹੀ ਹੈ ਜੰਗਲ, ਜੰਗਲਾਂ 'ਚ ਮੰਗਲ ਲੱਗੇ ਨੇ ਜੀ ਸਰਕਾਰ ਦੇ। ਲਓ ਜੀ ਅਸੀਂ ਦਰਬਾਰ ਤੋਂ ਬਾਹਰ ਨਿਕਲ ਵੇਖਿਆ, ਦੇਖੋ ਜੀ ਕੋਈ ਚੀਜ਼ ਨਹੀਂ ਨਜ਼ਰ ਆਉਂਦੀ, ਬਿਲਕੁਲ ਦੂਰ ਦੂਰ ਤੱਕ ਤੁਹਾਨੂੰ ਸੁੰਨਸਾਨ ਨਜ਼ਰ ਆਏਗੀ ਜੀ, ਕੋਈ ਕਿਸੇ ਸ਼ਾਇਦ ਨਜ਼ਰ ਨਹੀਂ ਆ ਰਹੀ ਜੀ। ਚੰਦ ਦਿਨ ਪਹਿਲੇ ਇੱਥੇ ਮੇਲਾ ਸੀ, ਉਹ ਮੇਲੇ 'ਤੇ ਜਿਹੜੇ ਕੋਈ ਇੱਕ ਦੋ ਦੁਕਾਨਾਂ ਰਹਿ ਗਈਆਂ ਤੰਬੂ ਜਿਹੜਾ ਕੋਈ ਲੱਗਾ ਨਜ਼ਰ ਆ ਰਿਹਾ ਜੀ, ਉਹੀ ਆ ਰਿਹਾ, ਬਾਕੀ ਕੋਈ ਸ਼ਾਇਦ ਨਹੀਂ, ਵੀਰਾਨ ਜੰਗਲ ਆ ਜੀ। ਦੇਖੋ ਕੋਈ ਸ਼ਾਇਦ ਸਾ ਵੀਰਾਨ ਆ ਜੀ, ਸਰਕਾਰ ਦਾ ਮੇਲਾ ਲੱਗਦਾ ਜਿਸ ਟਾਈਮ, ਉਸ ਟਾਈਮ ਇੱਥੇ ਤਾਂ ਰੌਣਕ ਮੇਲਾ ਹੀ ਮੇਲਾ ਸ਼ਹਿਰ ਹੀ ਬਣ ਜਾਂਦਾ, ਲੇਕਿਨ ਹੁਣ ਕੋਈ ਸ਼ਾਇਦ ਨਹੀਂ। ਇੱਧਰ ਚੱਲ ਰਹੀ ਆ ਜੀ, ਵੇਖੋ ਇਹ ਦਰਬਾਰ ਹੈ ਸ਼ਰੀਫ ਜਾਦਵਾਰੀ, ਇਹ ਦਰਬਾਰ ਦੇ ਨਾਲ ਕੋਈ ਸ਼ੇਕ ਨਹੀਂ, ਹਰ ਸ਼ੇਕ ਖਾਲੀ, ਜੰਗਲਾਂ 'ਚ ਮੰਗਲ ਲੱਗੇ ਨੇ ਜੀ ਸਰਕਾਰ ਦੇ। ਹੁਣ ਚੱਲਦੇ ਜੀ ਵਾਪਸੀ ਘਰ, ਬਾਕੀ ਜੋ ਵੀ ਸੀਨ ਹੋਏਗਾ ਇਨਸ਼ਾਅੱਲਾ ਭੈਣ ਭਰਾਵਾਂ ਨੂੰ ਜ਼ਰੂਰ ਸ਼ੇਅਰ ਕਰਾਂਗੇ ਜੀ। ਲੈ ਜੀ ਇਹ ਸੜਕ ਬਾਬੇ ਦੇ ਦਰਬਾਰ 'ਤੇ ਜਾਂਦੀ ਹੈ ਜੀ ਸਰਕਾਰ ਦੇ ਸਿੱਧੀ, ਅਸੀਂ ਉੱਥੋਂ ਵਾਪਸੀ ਮੁੜ ਪਏ ਹਾਂ। ਸਾਡੇ ਘਰ ਤੋਂ ਤਕਰੀਬਨ 15-20 ਕਿਲੋਮੀਟਰ ਸਫ਼ਰ ਆ ਜੀ, ਅਸੀਂ ਘਰੋਂ ਚੱਲ ਕੇ ਇੱਥੇ ਆਉਂਦੇ ਹਾਂ ਜੀ। ਜਦੋਂ ਸਾਨੂੰ ਸ਼ੌਕ ਉੱਠਦਾ, ਜਦੋਂ ਸਰਕਾਰ ਬੁਲਾਉਂਦੇ, ਅਸੀਂ ਆਣ ਕੇ ਸਲਾਮ ਪੇਸ਼ ਕਰਦੇ ਹਾਂ ਜੀ ਅਤੇ ਨਫਲ ਪੜ੍ਹੀਦੇ ਆ। ਬਾਕੀ ਜੋ ਵੀ ਦਰਬਾਰ 'ਤੇ ਆਣ ਕੇ ਜੁੰਮੇ ਦੇ ਦਿਨ ਤਾਂ ਜੁੰਮਾ ਵੀ ਪੜ੍ਹੀਦਾ ਜੀ, ਫਿਰ ਨਾਲੇ ਫਿਰ ਜਾਈਦਾ, ਨਾਲੇ ਸਲਾਮ ਸਰਕਾਰ ਨੂੰ ਕਰਿਆ। ਵੇਖੋ ਜੀ ਜੰਗਲ ਆ ਸਾਰਾ, ਜੰਗਲਾਂ 'ਚ ਮੰਗਲ ਲੱਗੇ ਨਹੀਂ। ਇਹ ਹੁਣ ਸੜਕ ਇਸ ਤਰ੍ਹਾਂ ਜਾ ਰਹੀ ਹੈ ਜੀ, ਇਸ ਸੜਕ 'ਤੇ ਅਸੀਂ ਜਾਵਾਂਗੇ ਘਰ। ਇਹ ਸਾਰਾ ਭੈਣ ਭਰਾਵਾਂ ਦਿਖਾ ਰਹੇ, ਜੰਗਲ ਹੀ ਜੰਗਲ ਆ ਜੀ, ਕੋਈ ਆਬਾਦੀ ਤੁਹਾਨੂੰ ਨਹੀਂ ਨਜ਼ਰ ਆਏਗੀ ਕੋਲ, ਔਰ ਬਹੁਤ ਹੀ ਵੱਡੀ ਹਸਤੀ ਆ ਜੀ। ਸਿਰਫ ਇਹ ਸੜਕਾਂ ਜਿਹੜੀਆਂ ਡੇਰਾ ਕਿਤੇ ਕਿਤੇ ਵਿਰਲਾ ਵਿਰਲਾ ਨਜ਼ਰ ਆਏਗਾ, ਬਰੂਨ ਦਾ ਇਲਾਕਾ ਜੀ, ਉੱਥੇ ਸਰਕਾਰ ਡੇਰਾ ਲੱਗਾ ਜੀ, ਬਹੁਤ ਵੱਡੀ ਹਸਤੀ ਆ ਜੀ। ਅਤੇ ਹੁਣ ਅਸੀਂ ਚੱਲਦੇ ਹਾਂ ਜੀ ਘਰ, ਬਾਕੀ ਜੋ ਵੀ ਅੱਗੇ ਅੱਗੇ ਸੀਨ ਹੋਏਗਾ ਇਨਸ਼ਾਅੱਲਾ ਭੈਣ ਭਰਾਵਾਂ ਨੂੰ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਸਾਰੇ ਭੈਣ ਭਰਾ ਯੂਟਿਊਬ ਫੈਮਲੀ ਨੂੰ ਜੀ ਅੱਜ ਜ਼ਿਆਰਤ ਕਰਾਈ ਆ ਬਾਬਾ ਨਾਸ਼ਾ ਵਾਲੀ ਦੀ, ਉਹ ਜ਼ਿਆਦਾ ਸਾਰੀ ਯੂਟਿਊਬ ਨੂੰ ਜੀ ਜ਼ਿਆਰਤ ਕੀਤੀ ਜਾਂ ਸਾਡੀ ਹੋਈ ਆ, ਮਾਲਕ ਕਬੂਲ ਕਰੇ ਜੀ, ਔਰ ਸਾਡੀਆਂ ਕੀ ਦੁਆਵਾਂ ਕੀਤੀਆਂ ਕਬੂਲ ਕਰੇ ਜੀ ਸਰਕਾਰ। ਚੱਲਦੇ ਹਾਂ ਜੀ ਹੁਣ ਘਰ ਨੂੰ, ਜੋ ਸੀਨ ਹੋਇਆ ਇਨਸ਼ਾਅੱਲਾ ਭੈਣ ਭਰਾ ਜ਼ਰੂਰ ਸ਼ੇਅਰ ਕਰਾਂ। ਪੂਰਾ ਰੋਡ 'ਤੇ ਤੁਰ ਪਏ ਹਾਂ, ਇਹ ਦੇਖੋ ਜੀ ਟਾਵਰ, ਮਾਸ਼ਾਅੱਲਾ ਬਹੁਤ ਹੀ ਬੁਲੰਦੀ ਚੁੱਕਿਆ ਜੀ। ਇਸ ਇਲਾਕੇ 'ਚ ਕੋਈ ਸ਼ੈਕ ਨਹੀਂ ਹੈਗੀ, ਦੂਰ ਦੂਰ ਆ ਸਿਰਫ ਟਾਵਰ ਇੱਥੇ ਲਾਇਆ ਜੀ, ਸਰਵਿਸ ਪੂਰੀ ਨੈੱਟ ਦੀ ਹੋਵੇ, ਟੈਲੀਫੋਨ ਦਾ ਨੰਬਰ ਜਿਹੜੇ ਟੈਲੀਫੋਨ ਦੇ ਨਾਲ ਕਾਲਾਂ ਵਗੈਰਾ ਚੱਲਦੀਆਂ ਤਾਂ ਜੀ, ਅਤੇ ਸਰਵਿਸ ਪੂਰੀ, ਸਿਗਨਲ ਪੂਰੇ ਹੋਣ, ਬਹੁਤ ਹੀ ਜ਼ਿਆਦਾ ਉੱਚੀ ਬੁਲੰਦੀ ਜਿਹਾ ਟਾਵਰ ਆ ਜੀ, ਕਿਉਂਕਿ ਉੱਥੇ ਸ਼ਹਿਰ ਦੇ ਨਜ਼ਦੀਕ ਨਹੀਂ ਕੋਈ ਸ਼ਾਇਦ ਹੀ ਕੋਈ ਨਹੀਂ ਹੈਗੀ, ਬਹੁਤ ਬੁਲੰਦੀ ਜਿਹਾ ਜੀ, ਬਾਕੀ ਹਰੇ ਭਰੇ ਖੇਤ ਤਣਕਾ ਵਗੈਰਾ ਜੀ। ਜੀ ਅਸੀਂ ਦਰਬਾਰ ਸ਼ਰੀਫ ਤੋਂ ਹੋ ਕੇ ਆ ਗਏ ਸੀ ਘਰ, ਅਤੇ ਜਿਹੜੀਆਂ ਚੀਜ਼ਾਂ ਬਾਜੀ ਨੇ ਭੇਜੀਆਂ ਸੀ ਬਾਈ ਹੁਣਾਂ ਦੇ ਸਾਲੇ ਸਵਾਬ ਵਾਸਤੇ, ਕਿਉਂਕਿ ਬਾਜੀ ਹੁਣਾਂ ਦੇ ਮੀਆਂ ਸਾਹ ਜਿਹੜੇ ਨੇ ਉਹ ਦੁਨੀਆਂ 'ਤੇ ਨਹੀਂ ਆ, ਅੱਲਾ ਪਾਕ ਪਾਕ ਇਸ ਦੁਨੀਆਂ ਤੋਂ, ਅੱਲਾ ਤਾਲਾ ਉਹਨਾਂ ਨੂੰ ਜਨਤੁਲ ਫਰਦੋਸ ਅੱਲਾ ਮਕਾਮ ਦੇ ਜੀ, ਔਰ ਉਹਨਾਂ ਦੇ ਮਰਹੂਮਾਂ ਦੇ ਸਾਲੇ ਸਵਾਬ ਵਾਸਤੇ ਜੀ ਇਹ ਚੀਜ਼ਾਂ ਆਈਆਂ ਸੀ, ਅਸੀਂ ਉਹ ਪਹੁੰਚਾਈਆਂ ਜੀ, ਅਸੀਂ ਜਿੱਥੇ ਜਿੱਥੇ ਪਹੁੰਚਾਉਣੀਆਂ ਸੀ ਉਹ ਪਹੁੰਚਾਤੀਆਂ ਹੋਈਆਂ, ਅਤੇ ਅੱਲਾ ਦਾ ਸ਼ੁਕਰ ਆ ਕਿ ਬਾਜੀ ਨੇ ਸਾਨੂੰ ਉਹ ਚੀਜ਼ਾਂ ਭੇਜੀਆਂ, ਇਸ ਕਾਮਲ ਸਾਨੂੰ ਸਮਝਿਆ ਅਤੇ ਅਸੀਂ ਉਹ ਇਸ ਤਰੀਕੇ ਨਾਲ ਪਹੁੰਚਿਆ। ਬਾਜੀ ਨੂੰ ਅੱਲਾ ਪਾਕ ਜੀ ਬਹੁਤ ਜ਼ਿਆਦਾ ਦੇਵੇ, ਔਰ ਉਹਨਾਂ ਦੀ ਨੇਕੀ ਕੀਤੀ ਜਿਹੜੀ ਆਪਣੇ ਉਹਨਾਂ ਦੇ ਜਿਸ ਮਕਸਦ ਲਈ ਭੇਜਿਆ, ਅੱਲਾ ਪਾਕ ਉਹਨਾਂ ਦਾ ਮਕਸਦ ਪੂਰਾ ਕਰੇ ਜੀ, ਉਹਨਾਂ ਦੇ ਬਹਾਨੇ ਨਾਲ ਸਾਨੂੰ ਵੀ ਥੋੜ੍ਹਾ ਜਿਹਾ ਤੁਰ ਕੇ ਜਾ ਕੇ ਚੀਜ਼ਾਂ ਪਹੁੰਚਾਉਣ ਦਾ, ਅੱਲਾ ਪਾਕ ਜੀ ਨੇਕੀ ਦਾ ਸਵਾਬ ਮਿਲੇ ਜੀ, ਸਾਨੂੰ ਵੀ ਸਵਾਬ ਦੇ ਜੀ, ਕਿ ਅਸੀਂ ਗਏ ਹਾਂ ਕਿਸੇ ਦੇ ਬਹਾਨੇ ਨਾਲ ਹੀ ਚੱਲ ਗਏ ਜੀ ਬਾਜੀ ਦੇ। ਹੁਣ ਅਸੀਂ ਆਏ ਘਰ ਜੀ, ਬੇਗਮ ਜੀ ਬੈਠੇ ਨੇ, ਹਾਂਜੀ ਬੇਗਮ ਮਰੀਮ ਬੇਟਾ ਬੈਠੀ ਹੈ, ਮਾਹਮ ਬੈਠੀ ਆ, ਹਾਂਜੀ ਬੇਟਾ ਤੁਸੀਂ ਕੋਈ ਗੱਲ ਕਰਨਾ ਚਾਹੋਗੇ ਬਾਜੀ ਨਾਲ, ਭੈਣਾਂ ਭਰਾਵਾਂ ਨਾਲ? ਮੁਸਲਮਾਨ ਦੀ ਚੀਜ਼ ਆ, ਮੁਸਲਮਾਨ ਦੇ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ, ਕੋਈ ਚੀਜ਼ ਨਹੀਂ ਜਿਹੜੀ ਐਸੀ ਆ ਜਿਹੜੀ ਜ਼ਰੂਰ, ਇਹ ਚੀਜ਼ ਸਾਡੀ ਜ਼ਰੂਰਤ ਦੀ ਆ, ਇਹਨੇ ਸਾਨੂੰ ਪਾਰ ਲੰਘਾਉਣਾ, ਆਖਰਤ ਵੀ ਇਹੀ ਆ, ਜਾਂ ਦੁਨੀਆਂ 'ਤੇ ਤਾਂ ਕੁਛ ਨਹੀਂ, ਦੁਨੀਆਂ ਫਾਨੀ ਆ, ਸਾਡਾ ਮੁਕਾਮ ਅਸਲ ਤੋਂ ਸ਼ੁਰੂ ਹੋਣਾ, ਅੱਗੇ ਜਿੱਥੋਂ ਦੀ ਦੁਨੀਆਂ 'ਤੇ ਚੱਲ ਜਾਣਾ ਵਾ, ਉੱਥੇ ਸਾਡੇ ਜਿਹੜੇ ਅਮਲ ਹੋਣੇ ਨੇ ਉਹ ਨਾਲ ਜਾਣੇ ਆ, ਇਹ ਜਿਹੜਾ ਚੀਜ਼ ਅਸੀਂ ਭੈਣਾਂ ਸਾਡੀਆਂ, ਹਾਂਜੀ ਇਹ ਅਮਲਾਂ ਨੇ ਸਾਨੂੰ ਉੱਥੇ ਜਾ ਕੇ ਪਾਰ ਕਰਾਉਣਾ ਜੀ, ਉੱਥੇ ਸਾਡੀ ਬਖਸ਼ਿਸ਼ ਹੋਣੀ ਆ, ਅਤੇ ਇਹ ਤਾਂ ਇੱਕ ਦੁਨੀਆਦਾਰੀ ਆ, ਠੀਕ ਹੈ ਨਾ, ਇੱਥੇ ਜੋ ਕੁਛ ਕਰਨਾ ਵਾ, ਬਾਕੀ ਨਾ ਪੈਸਾ ਟਕਾ ਤੇਲਾ ਕੋਨੀ, ਇੱਥੇ ਹਰ ਸ਼ਾਇਦ ਛੱਡ ਜਾਣੀ ਆ ਆਪਣੇ ਹੱਥਾਂ ਦੀ, ਇੱਥੇ ਰਾਜਣੀ ਕੋਠੀਆਂ ਬੰਗਲੇ ਜੀ, ਹੱਥ ਦੀ ਦਿੱਤੀ ਚੀਜ਼ ਜਿਹੜੀ ਅੱਜ ਜੀ, ਜਿਵੇਂ ਬਾਜੀ ਹੋਣਾਂ ਨੇ ਆ ਚੀਜ਼ਾਂ ਭੇਜੀਆਂ, ਮੈਂ ਕਹਿੰਦਾ ਮੈਂ ਬਹੁਤ ਹੀ ਦਿਲੋਂ ਖੁਸ਼ ਹਾਂ ਜੀ, ਬਹੁਤ ਹੀ ਜ਼ਿਆਦਾ ਖੁਸ਼, ਅੱਲਾ ਪਾਕ ਬਾਜੀ ਦੀਆਂ ਦਿੱਤੀਆਂ ਇਹ ਚੀਜ਼ਾਂ ਕਬੂਲ ਕਰੇ ਜੀ, ਬੜਾ ਖੁਸ਼ ਹੈ ਸਾਡੀ ਭੈਣ ਨੇ ਸਾਰੀ ਚੀਜ਼ਾਂ ਭੇਜੀਆਂ, ਹਾਂਜੀ ਜਿਸ ਮਕਸਦ ਲਈ ਭੇਜੀਆਂ ਵਾ, ਜਿਹੜੀ ਵੀ ਉਹਨਾਂ ਦੀ ਦਿਲ ਦੀ ਆਸ ਮੁਰਾਦ ਜਿਸ ਵਾਸਤੇ ਭੇਜੀਆਂ, ਅੱਲਾ ਪਾਕ ਜੀ ਉਹਨਾਂ ਨੂੰ ਪੂਰੀ ਕਰੇ, ਅੱਲਾ ਪਾਕ ਉਹਨਾਂ ਨੂੰ ਚੀਜ਼ਾਂ ਜਿਹੜੀਆਂ ਦੇਣ ਦੀ ਤੋਫੀਕ ਦਿੱਤੀ ਆ, ਅੱਲਾ ਹੋਰ ਦੇ ਜੀ, ਹਾਂਜੀ, ਔਰ ਉਹਨਾਂ ਦੇ ਕਾਰੋਬਾਰ 'ਚ ਬਰਕਤ ਪਾਏ ਜੀ। ਮਾਂ ਬੇਟਾ ਤੁਸੀਂ ਖੁਸ਼ ਆ? ਹਾਂਜੀ ਬਿਲਕੁਲ ਜੀ, ਮਾਂ ਬੇਟੀ ਬਹੁਤ ਖੁਸ਼, ਆਂਟੀ ਲਈ ਦੁਆ ਕਰੋ ਅੱਜ ਚੁੱਕ ਜੇ।
ਜਿਹੜੀਆਂ ਸਮਾਨ ਆਂਟੀ ਨੇ ਭੇਜਿਆ ਸੀ ਅੱਲਾਹ ਤਾਲਾ ਕਬੂਲ ਕਰੇ ਕਰੇ ਬਿਲਕੁਲ। ਹਾਂਜੀ ਇਹ ਸੀ ਸਾਡਾ ਅੱਜ ਦਾ ਵਲੋਗ, ਅਗਰ ਮੇਰੇ ਭੈਣ ਭਰਾਵਾਂ ਨੂੰ ਪਸੰਦ ਆਵੇ ਲਾਈਕ ਕਰਿਓ ਸ਼ੇਅਰ ਕਰਿਓ ਕਮੈਂਟ 'ਚ ਸਾਨੂੰ ਜ਼ਰੂਰ ਦੱਸਿਓ ਆਪਣੀਆਂ ਦੁਆਵਾਂ ਸਾਨੂੰ ਯਾਦ ਰੱਖਿਓ ਅਸੀਂ ਵੀ ਆਪਣੀਆਂ ਦੁਆਵਾਂ 'ਚ ਯਾਦ ਰੱਖਦੇ ਸਾਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼ ਅੱਲਾ ਹਾਫਿਜ਼ ਅੱਲਾ ਹਾਫਿਜ਼।